फर्स्ट वे चैनल वेखते हुए सारे ही दर्शकों का स्वागत है। सानेवाल विच सेवा केंद्र विच काम कर रहे मुलाजमान द्वारा सानेवाल दी लोगों नूं परेशानियां का सामना करना पै रहा सी, जिस दे वजह उच्च अधिकारियों के कोल इसकी शिकायत नूं भी पहुँचाया, पर अज अचानक नगर कौंसलर के प्रधान कैप्टन सुजीत सिंह हरा जी सेवा केंद्र विच पहुँचे और मौके पर खड़े लोगों दी परेशानियों नूं सुनिया और मुलाजमान नूं वार्निंग दे के कहा जी अगे तो लोगों के काम के विच रुकावट आईयां जां परेशान किया तो कोई भी मुलाजम बख्शा नहीं जाएगा। साडे रिपोर्टर ने गर्चा ते कैमरामैन हरप्रीत सिंह ने इसकी कवरेज करदे आ कैप्टन सुजीत सिंह हरा जी नाल अते उत्थों दे खड़े लोगों नाल भी गलबात की। सो आओ देखते हैं एक रिपोर्ट। अज अचानक क्योंकि बहुत देर तो साडा जो इत्थे एक सेवा केंद्र है सानेवाल तहसील दे नाल बनया होया है, उन्हां दे स्टाफ दियां पिछले कई महीनों तो शिकायतां आ रही सी कि पब्लिक बहुत परेशान हो रही है, साढ़े कौंसलर साहबान बहुत परेशान हो रहे हैं, इलाके के आसे पासे पिंडा तो सरपंच पंच साढ़े नुमाइंदे जो चुने हुए ने बड़े परेशान हो रहे हैं, क्योंकि हर एक बंदा जो भी उत्थे जांदा है उसनू वह घंटियाबद्धी उत्थे इंतज़ार करवाउंदे ने और उस तो बाद भी कई कई चक्कर लगवाउंदे ने, बेअर्थ एक करप्शन का मैं कहूँगा एक घर बन चुकया हो। इस करके अज सानू उत्थे जाना पिया, मैनू साडे कौंसलर साहबान सारे नाल सीगे और जदों उत्थे जाके देखिया और जदों उत्थे जो पब्लिक हाजिर सी जदों पब्लिक ने गलबात की तो पता लग्या कि वो भी बेचारे उत्थे कई दिनों तो परेशान हो रहे हैं और सब तो मैं कहूँगा दुख की गल यह है कि कुछ उत्थे जो हाजिर एक दो सानू मिले अपने जो अपनी कार्रवाई करवाउण आए सी काम करवाउण आए सी उन्होंने ये दस्या भी असी जी बाहर कितने 300 रुपया दिने तो सानू टोकन भी नहीं लेना पैंदा और यह अंदर रल मिल के ही साडा कार्ड फटाफट बना के सानू बेले कर देंदे ने और जो बंदा कोई उन्होंने पैसे नहीं दिंदा उन्होंने बार बार वो चक्कर लगाउंदे ने। आ मेरे नाल ने साडे ट्रक यूनियन के प्रधान ने सरदार अवतार सिंह चाहल, इन्हां दे वाइफ साडे कौंसलर भी ने और सतपाल जो कि इन्हां दा शिकार होए ने अज दे विच ही इन्हां नूं 5 चक्कर लवाते इन्हां ने और फिर टाइम देता अगे दा भी हुण तुसीं अज भी नहीं बनना हुण तुसीं परसों नूं आयो। सो इस दी शिकायतां भी बहुत आईयां होईयां ने, उस शिकायतां सारियां इकट्ठियां करके मैं यह डिप्टी कमिश्नर लुधियाना SDM लुधियाना और ADC लुधियाना उन्होंने ऑलरेडी नोटिस दे विच ले आया और ये साड़ी सारे इलाके वालों मैं उन्होंने एक बेनती की कि इन्हों स्टाफ नू जल्दी तो जल्दी इतों चलता किया जाए ताकि
ਸਾਡੀ ਪਬਲਿਕ ਜਿਹੜੀ ਹੈਗੀ ਆ ਸੁੱਖ ਦਾ ਸਾਥ। ਅੱਜ ਮੇਰੇ ਕੋਲ ਸਵੇਰੇ ਸਤਪਾਲ ਸਿੰਘ ਸਾਡੇ ਵਾਰਡ ਦੇ ਨੇ, ਮੇਰੇ ਕੋਲ ਸਾਈਨ ਕਰਾਉਣ ਆਏ ਸੀਗੇ। ਇਹਨਾਂ ਨੇ ਆਧਾਰ ਕਾਰਡ ਬਣਵਾਉਣਾ ਸੀਗਾ, ਇਹ ਆਏ ਨੇ ਸਾਈਨ ਕਰਾ ਕੇ ਲੈ ਗਏ। ਮੋਹਰ ਲਾਤੀ, ਬਿਲਕੁਲ ਸਾਫ਼ ਮੋਹਰ ਲੱਗੀ ਸੀ, ਮੈਂ ਪ੍ਰਧਾਨ ਜੀ ਨੂੰ ਵੀ ਭੇਜੀ ਸੀਗੀ ਅਤੇ ਉਹਨਾਂ ਨੇ ਉਹ ਵੀ ਰਿਜੈਕਟ ਕਰਤੀ। ਫਿਰ ਆਏ, ਦੂਸਰੀ ਮੋਹਰ ਲਾਈ, ਉਹ ਵੀ ਰਿਜੈਕਟ ਹੋ ਗਈ। ਤੀਸਰੀ ਵਾਰੀ ਫਿਰ ਕਰਾ ਕੇ ਗਏ, ਫਿਰ ਰਿਜੈਕਟ ਕਰਤੀ। ਚੌਥੀ ਵਾਰ ਇਹ ਪੱਪੂ ਪ੍ਰਧਾਨ ਜੀ ਨੇ ਮੋਹਰ ਲਾਈ, ਉਹ ਵੀ ਰਿਜੈਕਟ ਕਰਤੀ। ਪੰਜਵੀਂ ਵਾਰ ਮੈਂ ਉੱਥੇ ਜਾ ਕੇ ਸੁਵਿਧਾ ਕੇਂਦਰ ਦੇ ਵਿੱਚ ਇਹਨਾਂ ਦੀ ਮੋਹਰ ਲਾ ਕੇ ਉਹਨਾਂ ਨੂੰ ਪੁੱਛਿਆ, ਭਾਈ ਹੁਣ ਤਾਂ ਠੀਕ ਆ ਕਿ ਅਜੇ ਵੀ ਕੋਈ ਕਸਰ ਹੈਗੀ ਦਾਦਾ ਤੋਂ? ਕਹਿੰਦੇ ਹੁਣ ਠੀਕ ਆ ਜੀ। ਓਬਜੈਕਟ ਇਹਨਾਂ ਦਾ ਕੋਈ ਸਿਸਟਮ ਹੈਗਾ? ਓਬਜੈਕਟ ਕਹਿੰਦੇ ਕਦੇ ਸਹੀ ਫੈਲ ਗਈ, ਕਦੇ ਪੂਰੀ ਨਹੀਂ ਹੈਗੀ, ਨਾ ਨਹੀਂ ਆਉਂਦਾ। ਹੁਣ ਫੋਟੋ ਜਿੱਥੋਂ ਜੁੜਦੀ ਹੈ ਉੱਥੋਂ ਮਾੜੀ ਮੋਟੀ ਇੱਕ ਅੱਧਾ ਅੱਖਰ ਨਹੀਂ ਆਉਂਦਾ, ਉਹਨੂੰ ਹੀ ਓਬਜੈਕਟ ਕਰ ਦਿੰਦੇ ਨੇ। ਉੱਚੀ ਨੀਵੀਂ ਹੁੰਦੀ ਹੈ, ਜੇ ਦੱਬ ਕੇ ਲਾਉਂਦੇ ਹੈ ਤਾਂ ਉਹ ਗਾੜੀ ਸਿਆਹੀ ਗਾੜੀ ਹੋ ਜਾਂਦੀ ਹੈ, ਇਸ ਚੀਜ਼ ਦਾ ਓਬਜੈਕਸ਼ਨ ਕਰਦੇ ਨੇ। ਅੱਜ ਫਿਰ ਜਾ ਕੇ ਜਦ ਮੈਂ ਉੱਥੇ ਪਹੁੰਚਿਆ ਤਾਂ ਉੱਥੇ ਇੱਕ ਲੇਡੀਜ਼ ਮੈਨੂੰ ਮਿਲ ਗਈ। ਉਹਨਾਂ ਨੇ ਕਿਹਾ, ਬਈ ਮੇਰੇ ਤੋਂ 300 ਰੁਪਏ ਕੱਲ੍ਹ ਲਏ ਸੀ ਇਹਨਾਂ ਨੇ, ਮੈਨੂੰ ਟੋਕਨ ਲੈਣ ਦੀ ਵੀ ਲੋੜ ਨਹੀਂ ਪਈ, ਅਤੇ ਮੈਂ ਅੱਜ ਆਈ ਹਾਂ, ਅੱਜ ਮੈਂ ਹੋਰ ਕੰਮ ਕਰਾਉਣਾ ਸੀਗਾ। ਅੱਜ ਨਾ ਤਾਂ ਇਹਨਾਂ ਨੇ ਮੈਨੂੰ ਸਵੇਰ ਤੋਂ ਟੋਕਨ ਦਿੱਤਾ, ਕਹਿੰਦੇ ਉੱਥੇ ਹੀ ਜਾਓ ਜਿਹਦੇ ਕੋਲੋਂ ਕੱਲ੍ਹ ਜਾ ਕੇ ਆਏ ਸੀਗੇ। ਅਤੇ ਇਸ ਤਰ੍ਹਾਂ ਦੀ ਕਾਰਵਾਈ ਕਰ ਮੈਂ ਪ੍ਰਧਾਨ ਜੀ ਦੇ ਧਿਆਨ ਦੇ ਵਿੱਚ ਲਿਆਂਦੀ ਹੈ। ਪ੍ਰਧਾਨ ਜੀ ਨੇ ਅੱਗੇ ਕਾਰਵਾਈ ਲਈ ਦਰਖਾਸਤ ਦਿੱਤੀ ਹੈ ਡੀਸੀ ਸਾਹਿਬ ਨੂੰ, ਵੀ ਇਹ ਕਾਰਵਾਈ ਕੀਤੀ ਜਾਵੇ। ਕੇਂਦਰ ਦੇ ਵਿੱਚ ਆਪਣਾ ਆਧਾਰ ਕਾਰਡ ਦੇ ਉੱਤੇ ਐਡਰੈਸ ਸਹੀ ਕਰਾਉਣ ਗਿਆ ਤਾਂ ਮੈਨੂੰ ਕੌਂਸਲਰ ਸਾਹਿਬ ਨੇ ਮੋਹਰ ਲਾ ਕੇ ਦਿੱਤਾ। ਉਹ ਜਦੋਂ ਮੈਂ ਜਾ ਕੇ ਦਿਖਾਇਆ ਤਾਂ ਕਹਿੰਦੇ ਇਹ ਨਹੀਂ ਚੱਲਣਾ। ਫਿਰ ਮੈਂ ਦੁਬਾਰਾ ਗਿਆ, ਫਿਰ ਦੁਬਾਰਾ ਇਹਨਾਂ ਨੇ ਮੇਰਾ ਕੈਂਸਲ ਕਰਤਾ। ਫਿਰ ਸਾਡੇ ਸਹਿਯੋਗ ਮਾਰ ਕਮੇਟੀ ਦੇ ਪ੍ਰਧਾਨ, ਨਗਰ ਕੌਂਸਲ ਦੇ ਔਰ ਕੌਂਸਲਰ ਸਾਹਿਬ ਅਵਤਾਰ ਸਿੰਘ ਚਹਿਲ ਔਰ ਸਾਬਕਾ ਪ੍ਰਧਾਨ ਰਮੇਸ਼ ਕੁਮਾਰ ਪੱਪੂ ਵੀ ਮੌਜੂਦ ਸੀ ਉੱਥੇ। ਜਦੋਂ ਉਹਨਾਂ ਨਾਲ ਬਹਿਸ ਹੋਈ ਤਾਂ ਉਹਨਾਂ ਨੂੰ ਦੱਸਿਆ ਵੀ ਕਿਉਂ ਵਾਰ ਵਾਰ ਇਹ ਹੋ ਰਿਹਾ, ਜਦਕਿ ਸਵੇਰ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਮੇਰਾ ਫਿਰ ਵੀ ਨੰਬਰ ਨਹੀਂ ਲੱਗਿਆ ਔਰ ਮੇਰਾ ਟੋਕਨ ਨੰਬਰ ਵੀ ਹਜੇ ਮੇਰੇ ਕੋਲ ਹੈ। ਕਹਿੰਦੇ ਹੁਣ ਤੁਹਾਡਾ ਮੰਡੇ ਨੂੰ ਨੰਬਰ ਲੱਗੂਗਾ, ਦੱਸੋ ਅਸੀਂ ਕਿੱਥੇ ਜਾਈਏ ਔਰ ਸਾਡੀ ਸੁਣਵਾਈ ਕਿਵੇਂ ਹੋਊਗੀ। ਸਾਡੇ ਨਾਲ ਸਾਡੇ ਬਿਨਾਂ ਨੰਬਰਾਂ ਤੋਂ ਬੰਦੇ ਆਉਂਦੇ ਹੈ ਔਰ ਉਹਨਾਂ ਦਾ ਨੰਬਰ ਲੱਗ ਜਾਂਦਾ ਹੈ, ਸਾਡੇ ਵਰਗੇ ਲਾਈਨ 'ਚ ਖੜ੍ਹੇ ਦੇਖੀ ਜਾਂਦੇ ਨੇ। ਸਵੇਰ ਦਾ ਮੈਂ 10 ਵਜੇ ਜਾ ਕੇ ਔਰ 10 ਵਜੇ ਤੋਂ ਬਾਅਦ ਹਜੇ 5 ਵਜੇ ਤੱਕ ਮੇਰਾ ਨੰਬਰ ਨਹੀਂ ਆਇਆ। ਉਹਨਾਂ ਨੇ ਰੀਜ਼ਨ ਇਹ ਦੱਸਿਆ, ਜਦੋਂ ਤੁਹਾਡਾ ਟੋਕਨ ਦਾ ਨੰਬਰ ਆਊਗਾ ਉਦੋਂ ਤੁਹਾਡੇ ਨਾਲ ਗੱਲ ਕਰਾਂਗੇ, ਹਜੇ ਤੁਹਾਡੇ ਫਾਰਮ ਸਹੀ ਨਹੀਂ ਹੈ, ਪਹਿਲਾਂ ਇਹਨਾਂ ਨੂੰ ਸਹੀ ਕਰਾ ਕੇ ਲਿਆਓ। ਆਹ ਦੇਖੋ, ਮੇਰੇ ਕੋਲ 5 ਵਾਰੀ ਮੈਨੂੰ ਮੋੜਿਆ ਗਿਆ ਹੈ, ਮੇਰੇ 5 ਵਾਰੀ ਫਾਰਮ ਨੇ ਅਲੱਗ ਅਲੱਗ। ਆਹ ਦੇਖੋ ਜੀ, ਅਲੱਗ ਅਲੱਗ ਕੌਂਸਲਰ ਸਾਹਿਬ ਤੋਂ ਮੋਹਰ ਲੱਗ ਗਈ ਹੈ, ਫਿਰ ਵੀ ਜਾ ਕੇ ਇਹਨਾਂ ਨੇ ਮੇਰਾ ਪਾਸ ਨਹੀਂ ਕੀਤਾ। ਕਹਿੰਦੇ ਮੰਡੇ ਨੂੰ ਆਇਓ ਔਰ ਮੰਡੇ ਤੋਂ ਤੁਹਾਡਾ ਕੰਮ ਹੋਊਗਾ। ਉਹ ਕਹਿੰਦੇ ਜੀ ਤੁਹਾਡੀ ਮੋਹਰ ਸਹੀ ਨਹੀਂ ਲੱਗ ਰਹੀ ਹੈ। ਹੁਣ ਇਹ ਤਾਂ ਉਹੀ ਦੱਸ ਸਕਦੇ ਨੇ ਕੀ ਚੱਕਰ ਹੈ, ਕਿਉਂ ਵਾਪਸ ਕਰਦੇ ਨੇ ਲੋਕਾਂ ਨੂੰ। ਇਕੱਲਾ ਮੈਂ ਹੀ ਨਹੀਂ ਹੈ, ਬਹੁਤ ਜਨਤਾ ਹੈ ਜਿਹੜੀ ਉੱਥੋਂ ਵਾਪਸ ਜਾਂਦੀ ਹੈ, ਜਿਹਨਾਂ ਦੇ ਕੰਮ ਨਹੀਂ ਹੁੰਦੇ, ਔਰ ਜਦੋਂ ਕੋਈ ਪੈਸੇ ਦੇ ਦਿੰਦਾ ਉਹਨਾਂ ਦਾ ਕੰਮ ਫੜ ਦੇਣੇ ਹੋ ਜਾਂਦਾ।